पर स्पेसिफाई लैटर कटण का मतलब की सी तुसी भी समझते हो मैं भी समझता वा कि तुसी ग्रंथी साहब की सेवा लगा रही थी तू लैके देना है यह तेरी ड्यूटी है यह तेरी ड्यूटी है यदा मतलब कितने ना कितने गोलगफला है जरा यह भी दसो कि जरा कैश शॉर्ट सी 13 नवंबर 2021 जिथे असी आए सी लगभग 65 लाख रुपया शॉर्ट सी 1 करोड़ 30 लाख रुपया शो कर रहा सी बड़ी बुक्स ਉਹਦਾ ਕਿਉਂ ਨਹੀਂ ਕੀ ਨਿਪਟਾਰਾ ਕੀਤਾ ਕਿਵੇਂ ਹੋਇਆ ਜਰਾ ਉਹ ਵੀ ਦੱਸ ਦਿਓ ਕਿਵੇਂ ਪੂਰੇ ਕੀਤੇ ਪੈਸੇ ਕਿਹੜੇ ਕਿਹੜੇ ਬਿੱਲ ਪਾਏ ਗਏ ਟਰਾਂਸਪਰੈਂਸੀ ਦੇ ਅੰਦਰ ਜਾਂ ਉਹਨੂੰ ਕਿਹੜੇ ਖਰਚੇ ਬਾਅਦ ਵਿੱਚ ਪਾਏ ਗਏ ਆਪ ਇਸ ਵਕਤ ਇੱਕ ਐਡਮਿਨਿਸਟ੍ਰੇਟਿਵ ਸੀਟ ਤੇ ਬੈਠੇ ਹੋ ਕਿ ਆਪ ਜੀ ਦਾ ਫਰਜ਼ ਨਹੀਂ ਹੈ ਪਿਛਲੇ ਅਗਰ ਕੋਈ ਗਲਤੀ ਹੈ ਤੁਹਾਨੂੰ ਪਕੜਿਆ ਜਾਵੇ ਔਰ ਜਿਹੜੇ ਵੀ ਬੰਦੇ ਨੇ ਗਲਤੀ ਕੀਤੀ ਉਹਦੇ ਅਗੇਂਸਟ ਐਕਸ਼ਨ ਲਿੱਤਾ ਜਾਏ ਔਰ ਪੈਸੇ ਕਿੱਥੇ ਗਏ ਜਰਾ ਸੰਗਤਾਂ ਨੂੰ ਦੱਸੋ ਜਰਾ ਵੈਸੇ ਹਰ ਚੀਜ਼ ਦੀ ਬਾਈਟ ਪਾਉਂਦੇ ਹੋ 1 ਕਰੋੜ 70 ਲੱਖ ਰੁਪਏ ਦੀ ਅੱਜ ਤੱਕ ਬਾਈਟ ਕਿਉਂ ਨਹੀਂ ਆਈ ਕੀ ਕਿਹੜੇ ਕਿਹੜੇ ਮੈਂਬਰ ਨੂੰ ਕਾਰਡ ਦਿੱਤੀ ਹੋਈ ਜਰਾ ਵੈਬਸਾਈਟ ਤੇ ਪਾ ਦਿਓ ਉਹਦਾ ਕਿੰਨਾ ਖਰਚਾ ਪਰਸਨਲ ਤੇ ਪੈ ਰਿਹਾ ਔਰ ਕਿੰਨਾ ਖਰਚਾ ਉਹਦਾ ਜਿਹੜਾ ਵਾਹੀਕਲ ਦਾ ਐਕਸਪੈਂਸ ਹੈ ਜਾਂ ਕਿੱਥੇ ਕਿੱਥੇ ਪਰਸਨ ਲੈ ਕੇ ਜਾ ਰਿਹਾ ਕਿੱਥੇ ਕਮੇਟੀ ਦੇ ਕੰਮ ਨਾਲ ਜਾ ਰਿਹਾ ਜਰਾ ਉਹ ਵੀ ਵੈਬਸਾਈਟ ਤੇ ਪਾ ਦਿਓ ਆਪਣੀ ਤਰਫ ਤੋਂ ਬੇਨਤੀ ਹੈ ਬਹੁਤ ਸੂਝਵਾਨ ਹੋ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਇੱਕ ਸੋਸ਼ਲ ਮੀਡੀਆ ਤੇ ਇੱਕ ਬਾਈਟ ਦੇਖੀ ਟਰਾਂਸਪਰੈਂਸੀ ਨੂੰ ਲੈ ਕਰਕੇ ਆਪਣੇ ਵੱਡੇ ਵੀਰ ਜਗਦੀਪ ਸਿੰਘ ਕਾਲੋ ਜੀ ਦੀ ਜਨਰਲ ਸਕੱਤਰ ਦਿੱਲੀ ਕਮੇਟੀ ਦੀ ਮੈਨੂੰ ਬਹੁਤ ਅੱਛਾ ਲੱਗਿਆ ਟਰਾਂਸਪਰੈਂਸੀ ਤੇ ਬੋਲ ਰਹੇ ਨੇ ਔਰ ਦਿੱਲੀ ਕਮੇਟੀ ਦੇ ਅੰਦਰ ਟਰਾਂਸਪਰੈਂਸੀ ਹੋਣੀ ਚਾਹੀਦੀ ਹੈ ਪਰ ਟਰਾਂਸਪਰੈਂਸੀ ਦੀ ਡੈਫੀਨੇਸ਼ਨ ਕੀ ਹੈ ਜਰਾ ਉਹ ਵੀ ਸੁਣ ਲਈਏ ਆਪਣੇ ਵੱਡੇ ਵੀਰ ਕੋਲੋਂ ਔਰ ਥੋੜ੍ਹੀ ਜਿਹੀ ਅਸੀਂ ਚਾਹੁੰਦੇ ਹਾਂ ਕਿ ਉਹ ਟਰਾਂਸਪਰੈਂਸੀ ਨੂੰ ਥੋੜ੍ਹੀ ਹੋਰ ਐਲੋਬਰੇਟ ਕਰਕੇ ਦੱਸਣ ਸਾਨੂੰ ਮੈਂ ਕਹਿਣਾ ਚਾਹੁੰਦਾ ਹਾਂ ਉਸ ਲੈਟਰ ਬਾਰੇ ਟਰਾਂਸਪਰੈਂਸੀ ਦੀ ਗੱਲ ਕਰ ਰਹੇ ਹੋ ਤਾਂ ਆਪ ਜੀ ਨੂੰ ਦੱਸਣਾ ਚਾਹੁੰਦਾ ਸੰਗਤ ਕੋਲੋਂ ਕਦੇ ਵੀ ਕੋਈ ਚੀਜ਼ ਮੰਗਦੇ ਹੋ ਜਾਂ ਨਹੀਂ ਮੰਗਦੇ ਹੋ ਸੰਗਤ ਆਪਣੇ ਆਪ ਪਾਉਂਦੀ ਹੈ ਆਪਣਾ ਦਸਵੰਤ ਸਮਝ ਕੇ ਪਾਉਂਦੀ ਉਹਨੂੰ ਕੋਈ ਲੈਣਾ ਦੇਣਾ ਨਹੀਂ ਹੈ ਕੋਈ ਵੀ ਕਮੇਟੀ ਬੈਠੀ ਹੈ ਜਾਂ ਕੋਈ ਵੀ ਉਹਦਾ ਆਗੂ ਚਲਾ ਰਿਹਾ ਹੈ ਉਹਨਾਂ ਨੇ ਦੇਖਣਾ ਗੁਰਪੁਰਬ ਹੈ ਸੇਵਾ ਦੇਣੀ ਹੈ ਅਤੇ ਦੇਣੀ ਹੈ ਹੂ ਸੋ ਐਵਰ ਇਜ਼ ਦਾ ਪ੍ਰੈਜੀਡੈਂਟ ਹੂ ਸੋ ਐਵਰ ਇਜ਼ ਦਾ ਜਨਰਲ ਸੈਕਟਰੀ ਉਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ ਹੈ ਪਰ ਇਹ ਸਪੈਸੀਫਾਈ ਲੈਟਰ ਕੱਢਣ ਦਾ ਮਤਲਬ ਕੀ ਸੀ ਤੁਸੀਂ ਵੀ ਸਮਝਦੇ ਹੋ ਮੈਂ ਵੀ ਸਮਝਦਾ ਵਾਂ ਕਿ ਤੁਸੀਂ ਗ੍ਰੰਥੀ ਸਾਹਿਬ ਦੀ ਸੇਵਾ ਲਗਾ ਰਹੀ ਸੀ ਤੂੰ ਲੈ ਕੇ ਦੇਣਾ ਇਹ ਤੇਰੀ ਡਿਊਟੀ ਹੈ ਇਹ ਤੇਰੀ ਡਿਊਟੀ ਹੈ ਇਹਦਾ ਮਤਲਬ ਕਿਤੇ ਨਾ ਕਿਤੇ ਗੋਲਗਫਲਾ ਹੈ ਉਹਨਾਂ ਨੇ ਸਾਮੀਆਂ ਬਣਾਈਆਂ ਜਾਂ ਨੂੰ ਕਹਾਂਗਾ ਮੈਂ ਅਗਰ ਉਹਨਾਂ ਨੇ ਸਿੰਪਲ ਵੇ 'ਚ ਬੋਲਣਾ ਤਾਂ ਅਰਦਾਸ ਦੇ ਬਾਅਦ ਜਿਵੇਂ ਰੋਜ਼ ਅਨਾਊਂਸਮੈਂਟਸ ਕਰਦੇ ਨੇ ਹਾਲਾਂਕਿ ਉਹ ਵੀ ਗਲਤ ਹੈ ਪਰ ਉਹਦੇ ਬਾਅਦ ਉਹਦਾ ਕੀ ਫਾਇਦਾ ਹੋਇਆ ਪਰਟੀਕੁਲਰ ਕੀ ਹੋਇਆ ਅਗਰ ਪਰਟੀਕੁਲਰ ਬੰਦੇ ਕੋਲ ਲੈਣੀ ਤਾਂ ਵੈਸੇ ਵੀ ਆ ਸਕਦੀ ਕੋਈ ਨਾਮ ਦੇ ਕੇ ਤਾਂ ਲਿਖਿਆ ਨਹੀਂ ਤੁਸੀਂ ਨੇ ਦੂਜੀ ਗੱਲ ਟਰਾਂਸਪਰੈਂਸੀ ਦੇ ਅੰਦਰ ਇੱਕ ਚੀਜ਼ ਹੋਰ ਆਉਂਦੀ ਹੈ ਤੁਸੀਂ 10 ਕਿਲੋ ਸਮਾਨ ਮੰਗਿਆ ਪਬਲਿਕਲੀ ਅਨਾਊਂਸ ਕੀਤਾ ਇਹ 10 ਕਿਲੋ ਸਮਾਨ ਲੈ ਦਿਓ ਅਗਰ ਉਹ 10 ਕਿਲੋ ਦੀ ਜਗ੍ਹਾ ਜਿਹੜਾ ਪਬਲਿਕਲੀ ਸੁਣ ਰਿਹਾ ਤਾਂ 10 ਕਿਲੋ ਦੀ ਜਗ੍ਹਾ 50 ਕਿਲੋ ਹੋ ਜਾਏਗਾ ਉਹ ਆ ਕੇ ਦੇ ਜਾਏਗਾ ਪਤਾ ਵੀ ਨਹੀਂ ਚੱਲੇਗਾ ਤੁਹਾਨੂੰ ਹਰ ਬੰਦਾ ਸੋਚਦਾ ਸ਼ਾਇਦ ਮੈਨੂੰ ਸੁਣਾਇਆ ਮੈਨੂੰ ਕੀਤਾ ਅਤੇ ਵੈਸੇ ਹੀ ਆ ਜਾਂਦਾ ਅਤੇ ਟਰਾਂਸਪਰੈਂਸੀ ਦੇ ਜਿਹੜਾ ਥੋੜ੍ਹਾ ਐਲੋਬਰੇਟ ਹੋਰ ਕਰਨਾ ਚਾਹੀਦਾ ਸੀ ਤੁਹਾਨੂੰ ਚਲੋ ਹੁਣ ਅਗਲੀ ਗੱਲ 'ਤੇ ਆਉਂਦੇ ਹਾਂ ਇੱਕ ਡੀਓਨੈਟ ਦੀ ਰਿਪੋਰਟ ਬਾਰੇ ਸਾਡਾ ਜਿਹੜਾ ਹਾਊਸ ਹੋਇਆ ਸੀ ਉਹਦੇ ਵਿੱਚ ਤੁਸੀਂ ਵੀ ਸ਼ਾਮਿਲ ਸੀ ਔਰ ਤੁਸੀਂ ਵੀ ਹਾਂ ਕੀਤੀ ਸੀ ਰਿਪੋਰਟ ਡੀਓਨੈਟ ਦਾ ਆਡਿਟ ਹੋਣਾ ਚਾਹੀਦਾ ਫੋਰੈਂਸਿਕ ਆਡਿਟ ਉਹਦੀ ਇੱਕ ਰਿਪੋਰਟ ਬਣੀ ਔਰ ਰਿਪੋਰਟ ਅੱਜ ਤੱਕ ਜਨਤਕ ਨਹੀਂ ਹੋਈ 4 ਸਾਲ ਦੇ ਅੰਦਰ ਮੈਂ ਆਪ ਜੀ ਨੂੰ ਪੁੱਛਣਾ ਚਾਹੁੰਦਾ ਵਾਂ ਉਸ ਰਿਪੋਰਟ 'ਚ ਐਸਾ ਕੀ ਹੈਗਾ ਜਿਹਦੇ ਵਿੱਚ ਦਿਖਾਉਣ ਨੂੰ ਸੰਗਤ ਨੂੰ ਚਾਹੇ ਉਹ 1 ਪੇਜ ਦੀ ਹੈ ਚਾਹੇ 100 ਪੇਜ ਦੀ ਹੈ ਆਪ ਜੀ ਜਨਤਕ 'ਤੇ ਕਰੋ ਪਤਾ ਚੱਲਿਆ ਅਸੀਂ ਕਿੱਥੇ ਖੜੇ ਹੋਏ ਹਾਂ ਸਾਡੀ ਕੀ ਕਮੀ ਸੀ ਸਾਡੇ ਕਿਸੇ ਵੀਰ ਨੇ ਕੀ ਗਲਤੀ ਕੀਤੀ ਔਰ ਕਿਸ ਨੇ ਮੈਨੂੰ ਕਿਵੇਂ ਸੁਧਾਰਿਆ ਜਾ ਸਕਦਾ ਹੈ ਜਰਾ ਇਹ ਵੀ ਦੱਸੋ ਕਿ ਜਿਹੜਾ ਕੈਸ਼ ਸ਼ੋਰਟ ਸੀ 13 ਨਵੰਬਰ 2021 ਨੂੰ ਜਿੱਥੇ ਅਸੀਂ ਆਏ ਸੀ ਅਤੇ ਲਗਭਗ 65 ਲੱਖ ਰੁਪਏ ਸ਼ੋਰਟ ਸੀ 1 ਕਰੋੜ 30 ਲੱਖ ਰੁਪਏ ਸ਼ੋ ਕਰ ਰਿਹਾ ਸੀ ਬੜੀ ਬੁੱਕਸ 4-4.5 ਲੱਖ ਰੁਪਏ ਦੇ ਕਰੀਬ ਕੈਸ਼ ਸੀ ਔਰ ਬਾਕੀ ਕੁਛ ਸਿੱਕੇ ਸੀ ਕੁਛ ਉਹਨਾਂ ਨੇ ਕਿਹਾ 10-20 ਲੱਖ ਦੇ ਖਰਚੇ ਨੋਟ ਪੈਨ ਲਗਭਗ 50 ਲੱਖ ਰੁਪਏ 40 ਲੱਖ ਰੁਪਏ ਦੇ ਪੁਰਾਣੇ ਨੋਟ ਸੀ 40-50 ਲੱਖ ਰੁਪਏ ਦੇ ਜਿਹੜੇ ਇਨਵੈਲਿਡ ਕਰੰਸੀ ਸੀ ਜਿਹਨੂੰ ਤੁਸੀਂ ਗਿਣ ਕੇ ਚੱਲ ਰਹੇ ਸੀ ਉਹਦਾ ਕਿਉਂ ਨਹੀਂ ਕੀ ਨਿਪਟਾਰਾ ਕੀਤਾ ਕਿਵੇਂ ਹੋਇਆ ਜਰਾ ਉਹ ਵੀ ਦੱਸ ਦਿਓ ਕਿਵੇਂ ਪੂਰੇ ਕੀਤੇ ਪੈਸੇ ਕਿਹੜੇ ਕਿਹੜੇ ਬਿੱਲ ਪਾਏ ਗਏ ਟਰਾਂਸਪਰੈਂਸੀ ਦੇ ਅੰਦਰ ਜਾਂ ਉਹਨੂੰ ਕਿਹੜੇ ਖਰਚੇ ਬਾਅਦ ਵਿੱਚ ਪਾਏ ਗਏ ਇੱਕ ਹੋਰ ਗੱਲ ਸੀ ਟਰਾਂਸਪਰੈਂਸੀ ਦੇ ਅੰਦਰ ਐਡਵੋਕੇਟ ਦੀ ਫੀਸ ਜਾਂਦੀ ਹੈ ਕੁਛ ਕੇਸਿਸ ਗੁਰਦੁਆਰਾ ਕਮੇਟੀ ਦੇ ਨੇ ਉਹ ਤਾਂ ਚਲੋ ਸਮਝ ਆਉਂਦੀ ਹੈ ਕਿ ਗੁਰਦੁਆਰੇ ਦੇ ਤਰਫੋਂ ਕੇਸ ਲੜੇ ਜਾ ਰਹੇ ਨੇ 84 ਵਾਲਿਆਂ ਦੇ ਜਾਂ ਕੋਈ ਦੰਗਾ ਪੀੜ੍ਹੀ ਦੇ ਸਮਝ ਆਉਂਦੀ ਹੋਣੀ ਚਾਹੀਦੀ ਹੈ ਫੀਸ ਜੋ ਵੀ ਹੈ ਜਾਂ ਜਿਹੜੇ ਕੇਸਿਸ ਮੈਂਬਰ ਵਾਸਤੇ ਲੜੇ ਜਾ ਰਹੇ ਨੇ ਮੈਂਬਰਸ਼ਿਪ ਆਪਣੀ ਪਾਰਟੀ ਨੂੰ ਚਮਕਾਉਣ ਵਾਸਤੇ ਆਪਣੇ ਮੈਂਬਰ ਬਣਾਉਣ ਵਾਸਤੇ ਉਹਦੀ ਫੀਸ ਕਿ ਦਿੱਲੀ ਕਮੇਟੀ 'ਚ ਦੇਣੀ ਪੈਂਦੀ ਹੈ ਕਿ ਮੈਨੂੰ ਇਹ ਜਾਣੂ ਕਰਾਓਗੇ ਕਿ ਉਹ ਫੀਸ ਕੌਣ ਦੇ ਰਿਹਾ ਕਿ ਸਾਡੀ ਦਿੱਲੀ ਕਮੇਟੀ ਦੇ ਰਹੀ ਹੈ ਜਾਂ ਪਾਰਟੀ ਦੇ ਰਹੀ ਹੈ ਉਹ ਆਪਣੇ ਆਪ ਦੇ ਰਹੇ ਨੇ
कि यह भी जानू कराओ कि ट्रांसपेरेंसी के अंदर पॉइंट हैगा सी 1,70,00,000 रुपया पालकी साहब वास्ते 2019 इकट्ठा किया गया। और यह मैं नहीं कह रहा, ट्रांसपेरेंसी के अंदर साढ़े मानयोग ओजा साहब जो ऑडिटर ने उन्होंने ही नोट के अंदर लिखा हुआ है कि इन अलग नहीं किया गया। पैसा किधर है पता नहीं चलिया अब तक कि वो पैसा फंड कितने यूज होया और किधर गया। आप इस वक्त एक एडमिनिस्ट्रेटिव सीट पर बैठे हो कि आप जी का फर्ज नहीं है, पिछले अगर कोई गलती है तो उन्हें पकड़िया जाए और जेड़े भी बंदे ने गलती की अगेंस्ट एक्शन लिता जाए और पैसे कितने गए जरा संगतान को दसो जरा। वैसे हर चीज की बाइट पाते हो 1,70,00,000 रुपए की अज तक बाइट क्यों नहीं आई, जबकि उस वक्त के मैंबरों को पता है कि उन्होंने परमिशन नहीं है, परमिशन सरना साहब को है, फिर भी उन्होंने जो भी इकट्ठे किए लोगों संगत को बेवकूफ बनाने की कोशिश की, पर संगत बहुत समझदार है। पर पैसे कितने ने पैसे दसे जा एक यह दसन कि मैंबर जेड़े साढ़े ने तुम कई स्टाफ दिता हुआ है, पर कितना कितना स्टाफ दिता हुआ वो हर स्टाफ के उत्ते एक्सपेंसिज ने, सैलरी ओटी उदा खर्चा वर्दिया का खर्चा जो तुम सिक्योरिटी कार्ड या कुछ कितना कितना खर्चा इस मैंबर तो कर रहे हो और की सू अलाउ किया जाता है सू ट्रांसपेरेंसी के अंदर दसया जाए कि मैंबर को कार्ड दिती हुई जरा वैबसाइट पर पा दो कितना खर्चा परसनल पर पै रहा और कितना खर्चा वह जरा वहीकल का एक्सपेंस है या कितने कितने परसनल लगे जा रहा है कितने कमेटी के कमरा जा रहा है जरा वो भी वैबसाइट पर पा दो। आप जो अगर बेनती है बहुत सूझवान हो तुम एक मैंबर फंड जरा सानू सब मिलता है किन्ना किन्ना किसान मिल रहा और किन्ना किन्ना नॉन मैंबर मिल रहा और कि कैम से मिल रहा है कि एक्ट के अंदर मिल रहा जरा वो भी ट्रांसपेरेंसी के अंदर सू दस दिता जाए। एक जड़ा भी साड़ा फीस होती है माफ़ी देने असं सू दसया जाए कि बच्चे फीस माफ़ की गई कि वह बच्चे लौड़वंद सी या नहीं सी और कि मैंबर ने कितनी फीस माफ़ कराई कि वह लौड़वंद नू गई या वैसे गई और कि कहन से हुई माफ़ कि साइन कि पेमेंट नाल हुई फीस माफ़ और कि आप जी का ही ऐलान सी जब इलेक्शन लड़े थी कि असी जितने सेवादार ने साढ़े ग्रंथी सिंह ने उन्होंने बच्चे ने असी फ्री पढ़ावे किन्ने बच्चे की फीस तुसी अज तक हुण तक चल रही है स्कीम कि नहीं चल रही कि वह किन्ने बच्चे की तुसी फीस माफ़ की किन्ने बच्चे बेनीफिट दिता अपने स्टाफ में बेनीफिट दिता जरा दसया जाए। और बहुत सारे मुद्दे ने अगे आके गल करांगे मैनू इहदा जवाब आस करदा बहुत जल्दी मिल जाएगा। वाहिगुरू जी का खालसा वाहिगुरू जी की फतेह।